ਹਿੰਦੂਆਂ ਪ੍ਰਤੀ ਮੁਸਲਮਾਨ ਦੀ ਉਦਾਰਤਾ। ਨਵੇਂ ਜੇਤੂ ਮੁਸਲਮਾਨ ਜਿੱਤੇ ਹੋਏ ਲੋਕਾਂ ਦੇ ਜ਼ੁਲਮ ਦਾ ਰਾਹ ਅਪਣਾਉਣ ਦੀ ਬਜਾਏ ਇੱਕ ਵਿਆਪਕ ਆਧਾਰਿਤ ਅਤੇ ਉਦਾਰਵਾਦੀ ਪ੍ਰਸ਼ਾਸਨਿਕ ਪ੍ਰਣਾਲੀ ਦੀ ਸਥਾਪਨਾ ਕੀਤੀ ਅਤੇ ਬ੍ਰਾਹਮਣਾਂ ਨੂੰ ਵਿਸ਼ੇਸ਼ ਅਧਿਕਾਰ ਦਿੱਤੇ ਗਏ ਜਿਨ੍ਹਾਂ ਦੇ ਦਬਦਬੇ ਨੂੰ ਉਨ੍ਹਾਂ ਨੇ ਬਦਲ ਦਿੱਤਾ ਸੀ। ਦੁਸ਼ਮਣ ਨੂੰ ਆਪਣੇ ਅਧੀਨ ਕਰਨ ਦੇ ਆਪਣੇ ਮਿਸ਼ਨ ਨੂੰ ਪੂਰਾ ਕਰਨ ਤੋਂ ਬਾਅਦ ਮੁਹੰਮਦ ਬਿਨ ਕਾਸਿਮ ਨੇ ਗੈਰ ਮੁਸਲਮਾਨਾਂ ਨਾਲ ਪ੍ਰਸ਼ਾਸਨਿਕ ਪ੍ਰਬੰਧ ਕੀਤੇ, ਜਿਸ ਨੂੰ ਬ੍ਰਾਹਮਣਾਬਾਦ ਸੈਟਲਮੈਂਟ ਵਜੋਂ ਜਾਣਿਆ ਜਾਂਦਾ ਹੈ। ਇਸ ਦੇ ਕਾਰਨ ਹਿੰਦੂਆਂ ਨੂੰ ਕਿਤਾਬ ਦੇ ਲੋਕ ਮੰਨਿਆ ਜਾਣਾ ਸੀ ਅਤੇ ਮੁਸਲਮਾਨ ਸਰਕਾਰ ਦੀ ਸੁਰੱਖਿਆ ਦਾ ਆਨੰਦ ਮਾਣਨ ਲਈ ਮੁਸਲਮਾਨਾਂ ਦੁਆਰਾ ਪ੍ਰਸ਼ਾਸਨਿਕ ਪ੍ਰਣਾਲੀ ਦੇ ਪੁਨਰਗਠਨ ਅਤੇ ਹਿੰਦੂਆਂ ਨੂੰ ਬਰਾਬਰ ਦਾ ਹਿੱਸਾ ਦੇਣ ਲਈ ਅਪਣਾਈ ਗਈ ਨੀਤੀ ਨੂੰ ਇੱਕ ਸਮਕਾਲੀ ਇਤਿਹਾਸਕਾਰ ਦੁਆਰਾ ਚੰਗੀ ਤਰ੍ਹਾਂ ਦਰਸਾਇਆ ਗਿਆ ਹੈ। ਮੁਹੰਮਦ ਕਾਸਿਮ ਨੇ ਉਨ੍ਹਾਂ ਦੀ ਸ਼ਾਨ ਨੂੰ ਕਾਇਮ ਰੱਖਿਆ ਅਤੇ ਉਨ੍ਹਾਂ ਦੀ ਪ੍ਰਮੁੱਖਤਾ ਦੀ ਪੁਸ਼ਟੀ ਕਰਨ ਵਾਲੇ ਆਦੇਸ਼ ਪਾਸ ਕੀਤੇ। ਉਹ ਵਿਰੋਧ ਅਤੇ ਹਿੰਸਾ ਤੋਂ ਸੁਰੱਖਿਅਤ ਸਨ। ਉਨ੍ਹਾਂ ਵਿੱਚੋਂ ਹਰੇਕ ਨੂੰ ਇੱਕ ਦਫ਼ਤਰ ਸੌਂਪਿਆ ਗਿਆ ਸੀ, ਕਿਉਂਕਿ ਕਾਸਿਮ ਨੂੰ ਭਰੋਸਾ ਸੀ ਕਿ ਉਹ ਬੇਈਮਾਨੀ ਵੱਲ ਝੁਕਣਗੇ ਨਹੀਂ। ਰਾਏ ਚਾਚ ਵਾਂਗ ਉਸਨੇ ਵੀ ਹਰ ਇੱਕ ਨੂੰ ਡਿਊਟੀ ਲਈ ਨਿਯੁਕਤ ਕੀਤਾ। ਉਸਨੇ ਸਾਰੇ ਬ੍ਰਾਹਮਣਾਂ ਨੂੰ ਆਪਣੇ ਸਾਹਮਣੇ ਲਿਆਉਣ ਦਾ ਹੁਕਮ ਦਿੱਤਾ ਅਤੇ ਉਨ੍ਹਾਂ ਨੂੰ ਯਾਦ ਦਿਵਾਇਆ ਕਿ ਉਹ ਦਾਹਿਰ ਦੇ ਸਮੇਂ ਵਿੱਚ ਵੱਡੇ ਅਹੁਦੇ ਤੇ ਰਹੇ ਸਨ ਅਤੇ ਉਨ੍ਹਾਂ ਨੂੰ ਸ਼ਹਿਰ ਅਤੇ ਉਪਨਗਰਾਂ ਤੋਂ ਚੰਗੀ ਤਰ੍ਹਾਂ ਜਾਣੂ ਹੋਣਾ ਚਾਹੀਦਾ ਹੈ। ਜੇ ਉਹ ਕਿਸੇ ਵੀ ਸ਼ਾਨਦਾਰ ਚਰਿੱਤਰ ਨੂੰ ਜਾਣਦੇ ਸਨ ਜੋ ਉਸ ਦੇ ਵਿਚਾਰ ਅਤੇ ਦਿਆਲਤਾ ਦੇ ਯੋਗ ਹੈ, ਤਾਂ ਉਨ੍ਹਾਂ ਨੂੰ ਧਿਆਨ ਵਿੱਚ ਲਿਆਉਣਾ ਚਾਹੀਦਾ ਹੈ ਤਾਂ ਜੋ ਉਸ ਨੂੰ ਅਸ਼ੀਰਵਾਦ ਅਤੇ ਇਨਾਮ ਦਿੱਤੇ ਜਾ ਸਕਣ। ਉਨ੍ਹਾਂ ਦੀ ਇਮਾਨਦਾਰੀ ਅਤੇ ਨੇਕੀ ਤੇ ਪੂਰਾ ਭਰੋਸਾ ਹੋਣ ਕਰਕੇ ਉਸਨੇ ਉਨ੍ਹਾਂ ਨੂੰ ਇਹ ਦਫ਼ਤਰ ਸੌਂਪ ਦਿੱਤੇ ਅਤੇ ਦੇਸ਼ ਦੇ ਸਾਰੇ ਮਾਮਲਿਆਂ ਦੀ ਜ਼ਿੰਮੇਵਾਰੀ ਉਨ੍ਹਾਂ ਦੇ ਹਵਾਲੇ ਕਰ ਦਿੱਤੀ ਗਈ। ਇਹ ਦਫ਼ਤਰ ਉਨ੍ਹਾਂ ਨੂੰ ਅਤੇ ਉਨ੍ਹਾਂ ਦੇ ਵੰਸ਼ਜਾਂ ਨੂੰ ਦਿੱਤੇ ਗਏ ਸਨ ਅਤੇ ਕਦੇ ਵੀ ਦੁਬਾਰਾ ਸ਼ੁਰੂ ਜਾਂ ਤਬਦੀਲ ਨਹੀਂ ਕੀਤੇ ਜਾਣਗੇ। ਗੌਰਤਲਬ ਹੈ ਕਿ ਧਾਰਮਿਕ ਮਾਮਲਿਆਂ ਵਿੱਚ ਉਨ੍ਹਾਂ ਨੂੰ ਇਸ ਤੋਂ ਵੀ ਕਿਤੇ ਜ਼ਿਆਦਾ ਸਹੂਲਤਾਂ ਮਿਲਦੀਆਂ ਸਨ। ਉਹ ਆਪਣੇ ਧਾਰਮਿਕ ਸਿਧਾਂਤਾਂ ਦੇ ਅਨੁਸਾਰ ਧਰਮ ਦੀ ਪੂਜਾ ਕਰਨ ਲਈ ਸੁਤੰਤਰ ਸਨ, ਬਸ਼ਰਤੇ ਇਹ ਉਨ੍ਹਾਂ ਦੇ ਨਿਵਾਸ ਸਥਾਨਾਂ ਜਾਂ ਪੂਜਾ ਸਥਾਨਾਂ ਦੇ ਅੰਦਰ ਕੀਤਾ ਗਿਆ ਹੋਵੇ। ਬ੍ਰਾਹਮਣਾਬਾਦ ਦੇ ਹਿੰਦੂਆਂ ਦੀ ਬੇਨਤੀ ਬਾਰੇ ਮੁਹੰਮਦ ਬਿਨ ਕਾਸਿਮ ਨੂੰ ਹੱਜਾਜ ਦਾ ਪੱਤਰ, ਨੁਕਸਾਨੇ ਗਏ ਮੰਦਰ ਦੀ ਮੁਰੰਮਤ ਕਰਨ ਦੀ ਇਜਾਜ਼ਤ ਮੰਗਣ ਵਾਲੀ ਸਰਕਾਰ ਦੀ ਗੈਰ ਮੁਸਲਮਾਨਾਂ ਦੇ ਸਬੰਧ ਵਿੱਚ ਨੀਤੀ ਤੇ ਰੌਸ਼ਨੀ ਪਾਉਂਦੀ ਹੈ। ਉਸਨੇ ਲਿਖਿਆ, ਇਹ ਜਾਪਦਾ ਹੈ ਕਿ ਬ੍ਰਾਹਮਣਾਬਾਦ ਦੇ ਮੁੱਖ ਨਿਵਾਸੀਆਂ ਨੇ ਬੁੱਧਾ ਦੇ ਮੰਦਰ ਦੀ ਮੁਰੰਮਤ ਕਰਨ ਅਤੇ ਆਪਣੇ ਧਰਮ ਨੂੰ ਅੱਗੇ ਵਧਾਉਣ ਦੀ ਇਜਾਜ਼ਤ ਦੇਣ ਲਈ ਬੇਨਤੀ ਕੀਤੀ ਸੀ। ਜਿਵੇਂ ਕਿ ਉਨ੍ਹਾਂ ਨੇ ਇੱਕ ਸਪੁਰਦਗੀ ਕੀਤੀ ਹੈ ਅਤੇ ਖਲੀਫਾ ਨੂੰ ਟੈਕਸ ਦੇਣ ਲਈ ਸਹਿਮਤ ਹੋ ਗਏ ਹਨ, ਉਨ੍ਹਾਂ ਤੋਂ ਹੋਰ ਕੁਝ ਵੀ ਸਹੀ ਢੰਗ ਨਾਲ ਨਹੀਂ ਮੰਗਿਆ ਜਾ ਸਕਦਾ ਹੈ। ਉਨ੍ਹਾਂ ਨੂੰ ਸਾਡੀ ਸੁਰੱਖਿਆ ਹੇਠ ਲਿਆ ਗਿਆ ਹੈ ਅਤੇ ਅਸੀਂ ਕਿਸੇ ਵੀ ਤਰ੍ਹਾਂ ਉਨ੍ਹਾਂ ਦੀ ਜਾਨ ਜਾਂ ਜਾਇਦਾਦ ਤੇ ਹੱਥ ਨਹੀਂ ਵਧਾ ਸਕਦੇ। ਉਨ੍ਹਾਂ ਨੂੰ ਆਪਣੇ ਦੇਵਤਿਆਂ ਦੀ ਪੂਜਾ ਕਰਨ ਦੀ ਇਜਾਜ਼ਤ ਦਿੱਤੀ ਜਾਂਦੀ ਹੈ। ਕਿਸੇ ਨੂੰ ਵੀ ਆਪਣੇ ਧਰਮ ਦੀ ਪਾਲਣਾ ਕਰਨ ਤੋਂ ਵਰਜਿਆ ਅਤੇ ਰੋਕਿਆ ਨਹੀਂ ਜਾਣਾ ਚਾਹੀਦਾ। ਉਹ ਆਪਣੇ ਘਰਾਂ ਵਿੱਚ ਜਿਸ ਤਰੀਕੇ ਨਾਲ ਉਹ ਚਾਹੁੰਦੇ ਹਨ, ਰਹਿ ਸਕਦੇ ਹਨ। ਮਹੱਤਵਪੂਰਨ ਸਮਝੌਤਾ ਮਾਲਾਬਾਰ ਵਿੱਚ ਕੀਤਾ ਗਿਆ ਸੀ, ਜਿੱਥੇ ਇੱਕ ਸਥਾਨਕ ਹਿੰਦੂ ਸ਼ਾਸਕ 9ਵੀਂ ਸਦੀ ਦੇ ਸ਼ੁਰੂ ਵਿੱਚ ਇਸਲਾਮ ਵਿੱਚ ਤਬਦੀਲ ਹੋ ਗਿਆ ਸੀ। ਵਸਨੀਕਾਂ ਦੇ ਜੀਵਨ ਵਿੱਚ ਦਖਲਅੰਦਾਜ਼ੀ ਨਾ ਕਰਕੇ ਅਰਬਾਂ ਨੇ ਉਨ੍ਹਾਂ ਨੂੰ ਆਪਣੇ ਧਰਮ ਇਸਲਾਮ ਤੋਂ ਜਾਣੂ ਕਰਵਾਇਆ। ਹਾਲਾਂਕਿ ਇਹ ਕੁਝ ਵਿਦਵਾਨਾਂ ਦੁਆਰਾ ਦੇਖਿਆ ਗਿਆ ਹੈ ਕਿ ਸ਼ੰਕਰਚਰਵਾ ਦੀ ਧਾਰਮਿਕ ਲਹਿਰ, ਨਿਸ਼ਚਿਤ ਤੌਰ ਤੇ ਇੱਕ ਹਿੰਦੂ ਅੰਦੋਲਨ, 9ਵੀਂ ਸਦੀ ਵਿੱਚ ਮਾਲਾਬਾਰ ਵਿੱਚ ਉਸ ਖੇਤਰ ਵਿੱਚ ਇਸਲਾਮ ਦੇ ਦਾਖਲੇ ਕਾਰਨ ਪੈਦਾ ਹੋਏ ਧਾਰਮਿਕ ਉਭਾਰ ਦੇ ਕਾਰਨ ਇਸ ਦੇ ਰਸਤੇ ਸਨ। ਇਸਨੇ ਮੁਸਲਮਾਨਾਂ ਪ੍ਰਤੀ ਹਿੰਦੂਆਂ ਦੀ ਉਦਾਸੀਨਤਾ ਅਤੇ ਅਸਹਿਣਸ਼ੀਲਤਾ ਦਾ ਅਧਿਆਇ ਖੋਲ੍ਹਿਆ, ਇਸ ਤੱਥ ਦੇ ਬਾਵਜੂਦ ਕਿ ਮੁਸਲਮਾਨ ਸ਼ਾਸਕਾਂ ਦੁਆਰਾ ਉਨ੍ਹਾਂ ਨਾਲ ਇੰਨਾ ਮਾਨਵੀ ਵਿਵਹਾਰ ਅਤੇ ਸਹੀ ਸੁਰੱਖਿਆ ਕੀਤੀ ਗਈ ਸੀ।